फ्रॉम शिमारू फिल्मी गाने। काफ़ी साल तो रैटर ने जी हूँ वधिया इन्हों की मेहनत पल्ले पै रही है जी। बहुत रैटर मतलब इन्हों के गीत लेंदे ने जी सिंगर मस्त मकौली जी वीर जी बहुत वधिया ने जी। इन्होंने गाए ने इन्हों के गीत जी आईया ने कई कैसटा तो चढ़िया भी ने हूँ बाकी देखते हैं कि बनता जी आ जोड़े लोगों तो तुम की मदद चाहते हो। असं यही चाहते हैं जी भी इन्होंने वधिया मदद मिले इन्हों की चढ़ाई होगा मस्त मखली भी करता तो अं धक्के खाता भी गाँव बजा कि लिखता पढ़ता भी आ लैन तो भी मेरा कम बन सी की कम करता हूँ मुंडा दर्जी का कम अपनी मेहर कर अपनी मेहर कर अपनी मेहर कर अपनी मेहर कर सफेदी सन। की नाम है जी? मेरा नाम है जी रघुवीर सिंह ते अदरवाइज गीतां च मेरा नाम हुंदा रघु राजगढ़िया। जो भी प्यार करने वाले भरपूर प्यार दे पैसा कोई अहमियत नहीं रखता। अज गुजारा करते हैं परिवार पालते अपना भैन भाई ने जो भी आ करके सिलाई का काम करता मैं दरअसल सानू दसा तो अपना 5-7 हज़ार रुपये जोड़ा भी जो भी कुछ बनता है ना अपना गुजारा करता। मैंने कदे रैटरी तो कदे सिंगर नू नहीं कहा भी यार मैंने 100 रुपये दे दे है ना मैं गाना लिखता जा जो परमात्मा की कृपा जे जेडे मेरे कर्मा च होया सब कुछ आ जाएगा है ना दसे नौहां की किरत करी दी खाई दा ते होर किधरे पासों इनकम नहीं जिन्ना भी कोई कंपनी ने मेरा गाना किया जा सिंगर ने किया है ना भी आपां ने कदे किसी तो कुछ मंगया नहीं आपां नू किसी ने कुछ दिता। श्रोतियां तो की चाहते हो? मैं स्रोतियां तो यही चाहना भी काश जे अज मेरा कोई गीत रिकॉर्ड होया जा मार्केट दे विच आया जा आउण वाले मेरे सौंग ने कुछ भी मैं कर रहा उन्हूं भरपूर प्यार देण मेरा नाम बने बस मैं नाम जिंदगी च कमाउणा होर कुछ नहीं। कहिंदा लिखणा गाउणा मैं की जाणा सब तो वड्डी गल मैं कहण लग्या है ना मूँह छो कहण दे भाव वड्डा ते गल छोटी मेरे सोच दे हिसाब दा। कहिंदा लिखणा गाउणा मैं की जाणा मैं तां लामा टल्ले मुरशद मेरे नाल बहि गया होगी बल्ले बल्ले उन्हां दी रहमत हो गई जी। सब तो पहला 14 साल की उम्र बिच मेरा एक गीत रिकॉर्ड होया सी जिहदा नाम सी गीत दा सिखी वाजा मारदी ते उहदे सिंगर सीगे बाई दलजीत जी अपना नाभे तो सी उह ते उन्होंने मेरा गाना किया सी। उस तो बाद परमात्मा की कृपा हुई चलो एक मेरा गीत आया सी रौनक तेरे वेड़े दी अज चली मार उड़ारी वो अपना मुंडा सीगा सनौर लागे तो उन्हें गीत किया सी गुरप्रीत सिंह सिंगर सीगा ते उस तो बाद काफ़ी होर मैटर आए सैड मैटर आया मेरा इश्के दी हार क्यों हो गई मैनू दस दे रब्बा वे इश्क दी हार क्यों हो गई शमशाद अली जी ते एक मेरा मैटर आया सी पैरां दे विच बन घुंगरू नहीं मैं रुसिया यार मनावां रिया हंस जी बहुत वधिया सिंगर ने ते बाकी एक मेरा सौंग आया सीगा कि पुछदी है हाल फकीरां दा नहीं साडा नदियों विछड़े नीरां दा ये सलीम पठान छोटा बच्चा सीगा चलो अपना वधिया गाया जो भी आ रिस्पोंस मिलिया पब्लिक तो है ना। एक मेरा सौंग आया सीगा इश्क दा ताता थैया जम के करेंगे यार जगविंदर जैलदार ते वधिया सिंगर सीगे कीता गाना अजकल मैनूं लगदा फॉरन कंट्री च बैठे ने ते यार उत्थे दे उत्थी है ना ते सब तो वड्डी गल कहण लग्गिया
ਮੇਰਾ ਗਾਣਾ ਆਇਆ ਸੀ ਖੜ੍ਹ ਕੇ ਦੇਖ ਤਮਾਸਾ ਮਸਤ ਮਲੰਗੀ ਦਾ, ਆਪਣੇ ਵੱਡਾ ਵੀਰ ਲਾ ਲਓ ਹੈ ਨਾ, ਅਤੇ ਸਭ ਕੁਛ ਕਹਿਣ ਦਾ ਭਾਵ ਉਹਨਾਂ ਦੀ ਬਦੌਲਤ ਅੱਜ ਜੇ ਮੇਰੀ ਕੋਈ ਇੰਟਰਵਿਊ ਆ ਜਾਂ ਮੇਰਾ ਨਾਮ ਆ ਇਸ ਦੁਨੀਆ 'ਤੇ ਉਹ ਗਾਣੇ ਦਾ ਨਾਮ ਆ, ਉਹਨਾਂ ਦਾ ਨਾਮ ਸਿੰਗਰ ਦਾ ਮਸਤ ਮਖੌਲੀ ਜੀ, ਜਿਨ੍ਹਾਂ ਨੇ ਮੇਰਾ ਗਾਣਾ ਕੀਤਾ ਸੀ ਖੜ੍ਹ ਕੇ ਦੇਖ ਤਮਾਸਾ ਮਸਤ ਮਲੰਗੀ ਦਾ, ਉਹ ਪਰਮਾਤਮਾ ਅੱਗੋਂ ਮੈਨੂੰ ਇੰਨਾ ਜ਼ਿਆਦਾ ਰਿਸਪੋਂਸ ਮਿਲਿਆ ਕਿ ਮੈਂ ਸਾਰੇ ਆਪਣੇ ਦੁੱਖ ਦਰਦ ਭੁੱਲ ਚੁੱਕਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਭਾਅ ਜੀ ਨੇ ਗਾਣਾ ਕੀਤਾ ਮੇਰਾ, ਤਾੜਾ ਵੱਜਦਾ ਫੱਕਰਾਂ ਦਾ ਨਹੀਂ ਬੀਬਾ ਫਿਰੇ ਵਜਾਉਂਦੀ ਤਾੜੀ, ਸੁਣ ਬੱਲਿਆ ਵੇ ਤੂੰਬਾ ਕੀ ਬੋਲਦਾ, ਰੱਬ ਬੌੜਦਾ ਆਪੇ ਸੱਚੀਆਂ ਨੀਤਾਂ ਨੂੰ। ਕਾਫੀ ਅਨੇਕਾਂ ਗੀਤ ਮੇਰੇ ਆਏ ਵੇ ਨੇ, ਅਤੇ ਆਹ ਹੁਣੇ ਹੁਣੇ ਦੋ ਚਾਰ ਦਿਨਾਂ ਦੀ ਦੋ ਦਿਨ ਦੀ ਗੱਲ ਆ, ਮੇਰਾ ਗੀਤ ਕੀਤਾ ਬਾਬਾ ਗੁਰਦਾਸ ਜੀ ਦੇ ਚੇਲੇ ਬੋਬੀ ਸਿੱਧੂ ਜੀ ਨੇ, ਮੇਰੇ ਇਸ਼ਕੇ ਦਾ ਤੁਣਕਾ ਵਜਾ ਸੁਣਿਆ, ਬਹੁਤ ਵਧੀਆ ਪਿਆਰ ਭਰਪੂਰ ਮਿਲਿਆ। ਮੈਂ ਧੰਨਵਾਦ ਕਰਦਾ ਉਹਨਾਂ ਦਾ, ਸਰੋਤਿਆਂ ਦਾ, ਜਿਨ੍ਹਾਂ ਨੇ ਮੈਨੂੰ ਇੰਨਾ ਪਿਆਰ ਬਖਸ਼ਿਆ। ਦੇਖੋ ਜੀ, ਗੱਲ ਤਾਂ ਇਹ ਆ ਪਰਮਾਤਮਾ ਦਾ ਨਾਮ ਲੈਣਾ ਹੈ ਨਾ, ਅਤੇ ਸਭ ਤੋਂ ਵਧੀਆ ਗੱਲ ਹੁੰਦੀ ਆ। ਗੱਲ ਇੱਦਾਂ ਦੀ, ਮੇਰੇ ਮੈਟਰ ਭਾਅ ਜੀ ਪਹਿਲਾਂ ਹੋਰ ਵੀ ਆਏ ਵੇ ਨੇ, ਜਿਸ ਤਰ੍ਹਾਂ ਆਪਾਂ ਮਜਾਜੀ ਕਹਿ ਸਕਦੇ ਹਾਂ, ਇਹ ਪਰਮਾਤਮਾ ਦਾ ਕੁਛ ਰੁੱਖ ਹੋਇਆ ਕਿ ਮੈਨੇ ਸੂਫੀ ਲਿਖਿਆ ਅਤੇ ਮਸਤ ਮਖੌਲੀ ਬਾਈ ਜੀ ਨੂੰ ਮੇਰਾ ਗੀਤ ਵਧੀਆ ਲੱਗਿਆ ਹੋਣਾ, ਮੈਂ ਇਹੀ ਕਹਿ ਸਕਦਾ ਵੀ ਵਧੀਆ ਲੱਗਿਆ ਹੋਣਾ, ਉਹਨਾਂ ਨੇ ਚੱਕ ਕੇ ਰਿਕਾਰਡ ਕਰਤਾ, ਪਰਮਾਤਮਾ ਦੀ ਕਿਰਪਾ ਹੋ ਗਈ, ਰੋਡੇ ਸ਼ਾਹ ਜੀ ਦੀ ਮਿਹਰਬਾਨੀ, ਕਹਿਣ ਦਾ ਭਾਵ ਵੀ ਉਹਨਾਂ ਦੇ ਦਰਬਾਰ 'ਤੇ ਮੈਂ ਜਾਇਆ ਕਰਦਾ ਸੀ, ਮਾੜਾ ਮੋਟਾ ਸੇਵਾ ਸੁਭਾ ਕਰਿਆ ਕਰਦੇ ਸੀਗੇ, ਉਹਨਾਂ ਨੇ ਫਲ ਦਿੱਤਾ ਮੈਨੂੰ ਹੈ ਨਾ, ਅਤੇ ਉਸ ਤਰੀਕੇ ਨਾਲ ਮੇਰਾ ਰੁੱਖ ਤੀ ਜਿਹੜਾ ਸੂਫੀ ਕੰਨੀ ਨੂੰ। ਇਹ ਗੱਲ ਜ਼ਰੂਰ ਕਹਿ ਸਕਦੇ ਆਪਾਂ ਵੀ ਸਰੋਤਿਆਂ ਦਾ ਪਿਆਰ ਕਿਸ ਗੀਤ ਨੂੰ ਮਿਲਿਆ ਹੈ ਨਾ, ਜ਼ਿਆਦਾਤਰ ਸਰੋਤਿਆਂ ਦਾ ਪਿਆਰ ਮਿਲਿਆ ਜੀ ਮੇਰਾ ਖੜ੍ਹ ਕੇ ਦੇਖ ਤਮਾਸਾ ਮਸਤ ਮਲੰਗੀ ਦਾ, ਤਾੜਾ ਵੱਜਦਾ ਫੱਕਰਾਂ ਦਾ, ਬੀਬਾ ਫਿਰੇ ਵਜਾਉਂਦੀ ਤਾੜੀ, ਕੀ ਪੁੱਛਦੇ ਹਾਲ ਫਕੀਰਾਂ ਦਾ, ਅਤੇ ਉਸ ਤੋਂ ਬਾਅਦ ਇੱਕ ਮੁੰਡਾ ਸਲੀਮ ਪਠਾਨਾ, ਉਹਨੇ ਗਾਏ ਨੇ ਸ਼ਮਸ਼ਾਦ ਅਲੀ, ਦਲਜੀਤ ਬਾਈ ਜੀ, ਅਤੇ ਸਭ ਤੋਂ ਪਹਿਲਾਂ ਉਹਨਾਂ ਨੇ ਦਲਜੀਤ ਬਾਈ ਜੀ ਨੇ ਕੀਤਾ ਸੀ ਗਾਣਾ ਸਿੱਖੀ ਬਾਜਾ ਮਾਰਦੀ, ਅਤੇ ਉਸ ਤੋਂ ਬਾਅਦ ਬਸ ਚੱਲ ਪਿਆ ਕੰਮ, ਅੱਜ ਕੱਲ੍ਹ ਕੁਛ ਹੋਰ ਕੱਲ੍ਹ ਹੈ ਨਾ, ਇੱਦਾਂ ਕਰਕੇ ਹੁਣ ਮੈਟਰ ਆਇਆ ਜਿਹੜਾ, ਉਹ ਮੈਟਰ ਮੇਰਾ ਗੁਰਦਾਸ ਮਾਨ ਜੀ ਦੇ ਸਿਗਿਰਦ ਬੋਬੀ ਸਿੱਧੂ ਜੀ ਨੇ ਗਾਇਆ, ਮੇਰੇ ਇਸ਼ਕੇ ਦਾ ਤੁਣਕਾ ਵਜਾ ਸੋਹਣਾ ਵੀ ਮੇਰੇ ਇਸ਼ਕੇ ਦਾ, ਅਤੇ ਤਿਆਰ ਹੋ ਰਹੇ ਨੇ, ਇੱਕ ਕਵਾਲੀ ਆ ਅਤੇ ਮਸਤ ਮਖੌਲੀ ਜੀ ਨੇ ਨਾਲ ਨਾਲ ਉਹਨਾਂ ਦੇ ਸਾਥੀ ਸਲੀਮ ਪਠਾਨ ਜੀ, ਦੋਏ ਦੇ ਆਪਣਾ ਹੋ ਰਿਹਾ, ਬਾਈ ਪਟਿਆਲੇ ਤੋਂ ਨੇ ਸਾਡੇ ਬਾਈ ਤਰਲੋਚਨ ਜੀ, ਅਤੇ ਉਹ ਮਿਊਜ਼ਿਕ ਡਾਇਰੈਕਟਰ ਨੇ ਮੇਰੇ ਵਧੀਆ ਪੁਰਾਣੇ ਰਿਲੇਸ਼ਨ ਤੋਂ ਨੇ, ਉਹੀ ਜ਼ਿਆਦਾਤਰ ਮੇਰੇ ਗੀਤਾਂ ਦਾ ਕੰਮ ਕਰਦੇ ਨੇ, ਅਤੇ ਆਪਣਾ ਜਲੰਧਰ ਤੋਂ ਨੇ ਵੀਰ ਮੇਰੇ ਜਤਿੰਦਰ ਜੀਤੂ ਜੀ, ਅਤੇ ਉਹ ਵਧੀਆ ਪਿਆਰ ਕਰਦੇ ਨੇ ਆਪਾਂ ਨੂੰ, ਕਾਫੀ ਗਾਣੇ ਉਹਨਾਂ ਨੇ ਮਿਕਸ ਕੀਤੇ ਨੇ ਮੇਰੇ। ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜ਼ਿਆਦਾਤਰ ਮੇਰੀਆਂ ਭੈਣਾਂ ਦਾ ਮੈਨੂੰ ਸਾਥ ਰਿਹਾ, ਜੇ ਮੈਨੂੰ ਜ਼ਰੂਰਤ ਹੁੰਦੀ ਸੀ ਵੀ ਮੈਨੂੰ ਕਿਸੇ ਮੈਂ ਕਿਸੇ ਸਿੰਗਰ ਲਵੇ ਜਾਣਾ ਆਪਣਾ ਗਾਣਾ ਲੈ ਕੇ, ਅਤੇ ਮੈਂ ਚਲਿਆ ਜਾਂਦਾ ਸੀ, ਅਤੇ ਮੈਨੂੰ ਪੈਸੇ ਕਿਰਾਏ ਭਾੜੇ ਨੂੰ ਮੇਰੀਆਂ ਭੈਣਾਂ ਦੇ ਕੇ ਤੋਰਦੀਆਂ ਸੀ, ਮੈਂ ਬਹੁਤ ਧੰਨਵਾਦ ਕਰਦਾ। ਅਤੇ ਇੱਕ ਰਿਸਪੋਂਸ ਆ ਆਪਣਾ ਸਹਿਲੀ ਗਿੱਲ ਬਾਈ ਜੀ, ਜਿਨ੍ਹਾਂ ਦਾ ਗਾਣਾ ਚੱਲਿਆ ਸੀ ਬਹੁਤ ਜਿੱਦ ਕਰੀ ਜਾ ਰੱਖੀਆਂ ਤੈਨੂੰ ਵੇਖੀ ਜਾਵੜ ਦੀ, ਮੈਂ ਉਹਨਾਂ ਲਵੇ ਆਪਣਾ ਇਹ ਜ਼ਿਕਰ ਕੀਤਾ, ਉਸ ਬੰਦੇ ਨੇ ਮੇਰੀਆਂ ਕਲਾਸਾਂ ਲਈਆਂ, ਵਧੀਆ ਰਿਸਪੋਂਸ, ਮੈਨੂੰ ਗੱਲਬਾਤ ਤਰੀਕਾ ਸਮਝਾਇਆ ਲਿਖਣ ਦਾ ਵੀ, ਅਤੇ ਇਹ ਦੁਨੀਆ 'ਚ ਕਲਾਕਾਰਾਂ ਦੀਆਂ ਦੁਨੀਆ 'ਚ ਵਿਚਰਨ ਦਾ ਤਰੀਕਾ ਉਸ ਬੰਦੇ ਨੇ ਮੈਨੂੰ ਸਮਝਾਇਆ, ਉਹ ਹਿਸਾਬ ਗੱਲ ਪਰਮਾਤਮਾ ਦੀ ਕੁਛ ਕਿਰਪਾ ਹੋ ਗਈ। ਇਹ ਭਾਅ ਜੀ ਮੇਰਾ ਪਿੰਡ ਪੈਂਦਾ ਪਟਿਆਲੇ ਜ਼ਿਲ੍ਹੇ 'ਚ, ਪਿੰਡ ਪੈਂਦਾ ਰਾਜਗੜ੍ਹ ਸੰਗਰੂਰ ਰੋਡ ਦੇ, ਅਤੇ ਕਹਿਣ ਦਾ ਭਾਵ ਚੰਡੀਗੜ੍ਹ ਦੇ ਨਕਸ਼ੇ 'ਤੇ ਕਹਿੰਦੇ ਨੇ ਬਜ਼ੁਰਗ ਸਾਡੇ ਵੀ ਸਾਡਾ ਪਿੰਡ ਬਣਿਆ ਪਿਆ ਹੈਗਾ, ਅਤੇ ਆਪਣਾ ਗੁਰਦੁਆਰਾ ਸਾਹਿਬ ਆ। ਬਸ ਗੱਲ ਇੱਦਾਂ ਦੀ ਆ, ਚਲੋ ਜਿਸ ਤਰ੍ਹਾਂ ਮਰਜ਼ੀ ਨੇ ਮੇਰੇ ਹਾਲਾਤ ਮੈਂ ਕਰਕੇ ਖਾ ਰਿਹਾ ਹੈ ਨਾ, ਅਤੇ ਬਸ ਮੇਰੇ ਗੀਤਾਂ ਨੂੰ ਪਿਆਰ ਮਿਲਣਾ ਚਾਹੀਦਾ, ਹੋਰ ਕੋਈ ਪੈਸੇ ਨਾਲ ਪਿਆਰ ਨਹੀਂ ਹੁੰਦਾ ਭਾਅ ਜੀ ਹੈ ਨਾ, ਕਹਿਣ ਦਾ ਭਾਵ ਕੋਈ ਸਿੰਗਰ ਆਵੇ ਮੈਨੂੰ ਲੱਖ ਰੁਪਈਆ ਦੇ ਜੇ ਜਾਂ ਮੇਰੀ ਗਰੀਬੀ ਨੂੰ ਜ਼ਾਹਿਰ ਕਰਕੇ ਬੰਦਾ ਮੈਨੂੰ ਕੁਛ ਵੀ ਪੈਸਾ ਟਕਾ ਦੇਵੇ, ਉਹ ਚੀਜ਼ ਨਹੀਂ, ਮੈਂ ਆਪਣੀ ਮਿਹਨਤ ਕਰਕੇ ਖਾਣਾ ਚਾਹੁੰਦਾ, ਮੈਨੂੰ ਉਸ ਚੀਜ਼ ਨਾਲ ਨਹੀਂ, ਬਸ ਸਰੋਤਿਆਂ ਨੂੰ ਇਹ ਗੱਲ ਕਹਿਣਾ ਚਾਹੂੰਗਾ ਵੀ ਵਧੀਆ ਪਿਆਰ ਮੈਨੂੰ ਬਖਸ਼ਦੇ ਰਹਿਣ, ਮੇਰਾ ਚੰਗਾ ਲੱਗਦਾ ਕੁਛ, ਮੇਰਾ ਗਾਣਾ ਮਾਰਕੀਟ ਦੇ ਵਿੱਚ ਆਇਆ ਅਤੇ ਉਹ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਮੈਨੂੰ ਪਿਆਰ। ਹਾਂਜੀ, ਮੇਰਾ ਨਵਾਂ ਗੀਤ ਆ ਰਿਹਾ ਹੈਗਾ, ਆ ਗਿਆ ਭਾਅ ਜੀ ਮਾਰਕੀਟ 'ਚ, ਮੇਰੇ ਇਸ਼ਕੇ ਦਾ ਤੁਣਕਾ ਵਜਾ ਸੋਹਣਿਆ, ਜੇ ਕਹਿੰਦੇ ਹੋ ਤਾਂ ਮੈਂ ਚੰਦ ਲਫਜ ਉਹਦੇ ਸਾਂਝੇ ਕਰਦਾ ਹਾਂ। ਹਾਂਜੀ, ਗਾਉਣ ਲੱਗੀ ਦਾ ਕਿਤੇ ਸੋ ਡੁੱਲ ਜਾਵੇ ਨਾ, ਨੱਚਣ ਲੱਗੀ ਨੂੰ ਕਿਤੇ ਤਾਲ ਭੁੱਲ ਜਾਵੇ ਨਾ, ਮੇਰੀ ਡਿੱਗਦੀ ਦੀ ਫੜ ਲੈਵੀਂ ਬਾਂਹ ਸੋਹਣਿਆ ਵੇ, ਮੇਰੇ ਇਸ਼ਕੇ ਦਾ ਤੁਣਕਾ ਵਜਾ ਸੋਹਣਿਆ ਮੇਰੇ ਇਸ਼ਕੇ ਦਾ। ਲਾਸਟ ਅੰਤਰ ਮੈਂ ਸ਼ੇਅਰ ਕਰਦਾ, ਬਾਕੀ ਗਾਣਾ ਤੁਸੀਂ ਸਾਰੇ ਦਾ ਸਾਰਾ ਯੂਟਿਊਬ 'ਤੇ ਸੋਹਣੇ ਲਾਉਂਗੇ। ਰਘੂ ਰਾਜ ਗੜੀਏ ਦੀ ਕਿਤੇ ਸੋਚ ਰੁੱਕ ਜਾਵੇ ਨਾ, ਲਿਖਣ ਲੱਗੇ ਦੀ ਕਿਤੇ ਕਲਮ ਮੁੱਕ ਜਾਵੇ ਨਾ,
ਇਸੇ ਗੱਲ ਦਾ ਹੀ ਫਿਕਰ ਪਿਆ ਸੋਹਣਿਆ ਵੀ ਮੇਰੇ ਇਸ਼ਕੇ ਦਾ ਤੁਮਕਾ ਵਜਾ ਸੋਹਣਾ। ਦੇਖੋ ਜੀ, ਗੁਰਬਿਨਾਂ ਗੈਰਤ ਨਹੀਂ, ਹੈ ਨਾ। ਕੋਈ ਵੀ ਇਨਸਾਨ ਜਾਂ ਕੋਈ ਵੀ ਮੰਨ ਲਓ ਇਹ ਨਹੀਂ ਹੈਗਾ ਵੀ ਰਾਈਟਰੀ 'ਚ ਜਾਂ ਸਿੰਗਿੰਗ 'ਚ ਲਾ ਲਓ ਜਾਂ ਕਿਸੇ ਵੀ ਕੰਮ 'ਚ, ਹਰ ਇੱਕ ਇਨਸਾਨ ਦਾ ਗੁਰੂ ਜ਼ਰੂਰ ਹੁੰਦਾ। ਅਤੇ ਸਾਡੇ ਉਸਤਾਦ ਜੀ ਨੇ, ਮਕਬੂਲ ਨੇ, ਸਿੰਗਰ ਨੇ, ਵੈਸੇ ਉਹ ਰਾਈਟਰ ਵੀ ਨੇ ਬਹੁਤ ਵਧੀਆ। ਅਤੇ ਗੁਸਤਾਖੀ ਮਾਫ਼ ਉਸਤਾਦ ਜੀ, ਮੈਂ ਤੁਹਾਡਾ ਨਾਮ ਲੈਣ ਲੱਗਿਆ। ਉਹਨਾਂ ਦਾ ਨਾਮ ਆ ਜੀ ਉਸਤਾਦ ਹਾਕਮ ਬਖਤੜੀ ਸਾਹਿਬ ਜੀ, ਜਿਨ੍ਹਾਂ ਦਾ ਮੈਂ ਸ਼ਾਗਿਰਦ ਹਾਂ। ਅਤੇ ਉਹਨਾਂ ਨੇ ਮੈਨੂੰ ਸ਼ਾਗਿਰਦੀ ਪਾਈ 6 ਸਾਲ ਮੇਰੀ ਪ੍ਰੀਖਿਆ ਲਈ। 6 ਸਾਲ ਬਾਅਦ ਉਹਨਾਂ ਨੇ ਮੰਨਿਆ ਕਿ ਮੈਂ ਉਹਨਾਂ ਦਾ ਸ਼ਾਗਿਰਦ ਹਾਂ। ਇਹ ਹਕੀਕਤਾਂ ਨੇ। ਮੇਰੀ ਕੱਲ੍ਹ ਹੀ ਉਸਤਾਦ ਜੀ ਨਾਲ ਗੱਲ ਹੋ ਰਹੀ ਸੀ, ਮੈਨੂੰ ਕਹਿੰਦਾ ਬਾ ਪੁੱਤਰਾ ਚੱਕੀ ਜਾਂਦਾ ਫੱਟੇ। ਮੈਂ ਜੀ ਤੁਹਾਡਾ ਆਸ਼ੀਰਵਾਦ ਆ। ਮੈਂ ਜਦੋਂ ਤੁਸੀਂ ਮੈਨੂੰ ਕਿਹਾ ਵੀ ਅੱਜ ਚੰਗਾ ਲਿਖਣ ਲੱਗ ਗਿਆ ਤਾਂ ਚੰਗੇ ਸਿੰਗਰ, ਚਲੋ ਮੈਂ ਮੇਰਾ ਇੱਕ ਧਾਰਮਿਕ ਸੌਂਗ ਆਇਆ ਸੀਗਾ ਸਿੱਖੀ ਬਾਜਾ ਮਾਰਦੀ, ਮੈਂ ਉਹੀ ਥੋੜ੍ਹਾ ਜਿਹਾ ਗੁਣਗੁਣਾ ਦਿੰਦਾ, ਹੈ ਨਾ। ਉਹ ਸਿੱਖੀ ਸਾਜੀ ਗੋਬਿੰਦ ਨੇ ਸਿੰਘੋ ਰੱਖਿਆ ਇਹਦੀ ਹੀ ਕਰਨੀ, ਸਦਾ ਅੰਬਰ ਖਾਲਸਾ ਹੈ ਆਓ ਲੱਗ ਜੋ ਇਹਦੇ ਚਰਨੀ, ਕਰੋ ਖਾਤਮਾ ਜ਼ੁਲਮਾਂ ਦਾ, ਕਰੋ ਖਾਤਮਾ ਜ਼ੁਲਮਾਂ ਦਾ, ਕਿਉਂ ਬੈਠੇ ਟਾਈ ਢੇਰੀ। ਸਿੱਖੀ ਬਾਜਾ ਮਾਰਦੀ ਹੈ ਸਿੰਘਾ ਤੂੰ ਮੇਰਾ ਮੈਂ ਤੇਰੀ, ਸਿੱਖੀ ਬਾਜਾ ਮਾਰਦੀ ਹੈ ਸਿੰਘਾ ਤੂੰ ਮੇਰਾ ਮੈਂ ਤੇਰੀ। ਬਾਕੀ ਕੁਛ ਮੈਂ ਆਪਣੀ ਬੀਤੀ ਜ਼ਿੰਦਗੀ ਬਾਰੇ ਜਾਂ ਕਹਿ ਲਓ ਵੀ ਜੋ ਮੈਂ ਬਤੀਤ ਕਰ ਰਿਹਾ ਹਾਂ ਨਾ, ਅਤੇ ਘਰ ਦੇ ਹਾਲਾਤ ਥੋੜ੍ਹੇ ਠੀਕ ਠਾਕ ਹੀ ਨੇ, ਤੁਹਾਨੂੰ ਪਤਾ ਗਰੀਬ ਬੰਦੇ ਹਨ ਜੋ ਵੀ ਆ। ਤਕਰੀਬਨ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਜਿੰਨੀ ਵੀ ਮੇਰੀ ਆਡੀਅੰਸ ਜੋ ਮੈਨੂੰ ਪਿਆਰ ਕਰਦਾ ਬੰਦਾ ਹੈ ਨਾ, ਵੀ ਹਮੇਸ਼ਾ ਹੀ ਹਰ ਇੱਕ ਰਾਈਟਰ ਦੀ ਹਾਲਤ ਤਕਰੀਬਨ ਮਾੜੀ ਹੁੰਦੀ ਆ। ਪਤਾ ਨਹੀਂ ਕਿਉਂ ਕੰਪਨੀਆਂ ਸਿੰਗਰਾਂ ਨੂੰ, ਵੀਡੀਓ ਡਾਇਰੈਕਟਰਾਂ ਨੂੰ ਅਤੇ ਹੋਰ ਮਿਊਜ਼ਿਕ ਡਾਇਰੈਕਟਰਾਂ ਵਗੈਰਾ ਨੂੰ ਪੈਸਾ ਦੇ ਦਿੰਦੀ ਆ, ਪਤਾ ਨਹੀਂ ਰਾਈਟਰਾਂ ਨੂੰ ਕਿਉਂ ਨਹੀਂ ਦਿੰਦੇ। ਮੈਨੂੰ ਕੋਈ ਪੈਸੇ ਦੀ ਭੁੱਖ ਨਹੀਂ, ਮੈਂ ਕੋਈ ਆਪਣੀ ਕਿਰਤ ਕਰਦਾ, ਹੈਂਡੀਕੈਪਟ ਬੰਦਾ ਮੈਂ ਅਤੇ ਸਿਲਾਈ ਦਾ ਕੰਮ ਕਰਕੇ ਆਪਣਾ ਗੁਜ਼ਾਰਾ ਕਰਦਾ।